भाषा तू नहीं जानता, तू समझ रहा है हाथ पैर चल दे जबान बोलो अखा देख दिया मैं बस एहो जीवन इसलिए एक गल एक वक्री है कि तू जीवन की असलियत नहीं जानता सच्चाई नहीं जानता पर तेन जीवन चंगा लगता है तू चाहना है जीवन चाहता है मैनू मौत तो किसी तरह भी बचाया जा सके इसलिए तो तू अमृत शब्द नाल प्यार करना है गुरु ने बाणी भी आखिया जीवन इतिहास कर कह लगे लालच करे जीवन पद कारण कह लगे ठीक है तेन जीवन चंगा लगता है इसलिए तेन अमृत शब्द भी चंगा लगता है क्योंकि उनका अर्थ तू समझ है अमर कर देने वाला है गुरबाणी ने भी आख्या अमृत पीवे अमर सो हो पर केड़ी अजीब गल है ओदी तैनू मन अंदर खाश है तू चाहना कितों भी मिले अमृत मिले पुरानी हिस्ट्री दियां भी गल्लां अनेक साडे सामने ऐसियां आउंदियां ने जिंदे विच लोगां ने अमृत दी तलाश कीती खीर समुंदर को लुड़किया उनके विचों भी अमृत का कुंभ निकलिया जे झगड़ा मैं एक बार किसी से झगड़ा होया तो शराब के घड़े ते नहीं होया
रक्षा देवतियां का इख्तलाफ होया है। पुरातन इतिहास के मुताबिक कि विष्णु फिर मोहनी का रूप धारण करके आके फैसला करना पे आखिर वो झगड़ा की सी, क्योंकि राक्षस भी चाहते सन अमृत साढ़े हिस्से आ जाए, साड़ी मौत ना हो, देवते भी चाहते सन। झगड़ा तो इस गल का सी अमृत इंद्र त्रिप अमृत की जरूरत हर किसी को महसूस होती है, बल्कि सिकंदर बारे भी आख्या जाता है वो भी अमृत का चश्मा ढूंढन निकले, ढूंढता ढूंढता अमृत के चश्मे से पुज गया। चलो खैर मैं उस विस्तार में ना जाऊं, आज दे शब्द दे केरी विच रहे थे। तू जीवन चाहे इसलिए तेनों अमृत चाहिए, पर कहने लगे दो चीजा की ये तेरे को अनहोंद है। एक तो यह कि तेनों अमृत की पछाण कोई नहीं, क्योंकि मनुख दुविधा विच उदों पैंदा है जदों किसी चीज की पछाण ना हो। लगे एक तो तेनों अमृत की पछाण कोई नहीं, दूजा अमृत कितों मिलता है इस गल का तेनों पता कोई नहीं। जे तेनों अमृत के टिकाने का भी पता ना हो, अमृत की पछाण भी ना हो, अमृत चाहता हो, एक गल चंगी है। पर मेरी चंगी एक गल चाहत ही तो नहीं होंगी, दुनिया अंदर संसार के लोग बड़ा कुछ चाहते हैं, हर एक की चाहत पूरी नहीं होंगी। क्यों? क्योंकि चाहत होनी होर गल है, उनकी प्राप्ति के साधन होने होर गल है। तेरी चाहत की है, वो तेरी चाहत कितों पूरी होगी ये गल वक्री है। कह लगे तू अमृत चाहना है, पर तेनू ना अमृत दे टिकाने दा फैसला कर सके है, ना अमृत की है ये पछाण सके है। आ गुरु तेरी प्रॉब्लम तेरी ये मुश्किल हल कर दे, आसान कर दे। एक गल वक्री है कि तू गुरु की गल भी सुनी अनसुनी कर देना है, इसलिए जीवन में फेल हो रहे हैं। कहने लगे सुन ले, जिस जलने के कारण तुम जागिया अमृत खोज दे, सो अमृत गुर ते पाया, पाया अमृत गुर कृपा कीनी सच्चा मन बसाया। सो अमृत गुर पाही जीओ, केडी अजीब गल है। कहन लगे तू आसान समझे है कि मेरे वेश नाल मेरे भेख नाल मैं अमृतधारी हो गया। दो चीजों के दरम्यान विच तेरी सोच, तेरी ख्वाहिश, तेरी चितवनी दाखल होती है। तू अमृत चाहना है, पर अगली मुश्किल की बन गई, उस अमृत की पछाण नहीं रखता,
ना पछाण रखन करके तू समझना भी मेरा भेख मेरा वेश जा मैं कुछ गल्ला कर लवा ज्यादा कह लगे इसे नाल ही मैं अमृतधारी साबित हो जावांगा मैनू संतुष्टता है मैं अमृतधारी हाँ क्योंकि मैनू अमृत दियां गल्लां करनियां आउंदियां क्योंकि मैं अमृतधारी वाला एक वेस भेख बना लिया कह लगे ने जिस जल ने कारण तुम जागया सो अमृत ख्याल करी ए फल जिहड़ी चीज तू चाहना है तेरी चाहत वेस भेख चतराई नाल नहीं मिलने छोड़ो छोड़ो वेस भेख चतराई छोड़ो वेस भेख चतराई दुबदा ए फल नहीं जियो तू जे दुबदा विच फस जाओ ते दुबदा की हुंदी जिथे पछाण ना होवे पछाण कित्थे नहीं हुंदे जिथे एक दी थां दो होन या चार होन छे होन दस होन उत्थे फिर मसला आउंदा है मेरा केड़ा है शब्द दी एक लाइन आई सी राह दोवे राह दोवे इक जावे सोई सिज से बहस की थी सी मुसाफर जा रहा होवे तुसी गड्डी चला के बड़ी तेज स्पीड नाल जा रहे हो अगे दुराहा आ जाए एक दी थां दो तिराहा चौराहा दो तीन रस्ते निकलते हो तो एक जिम्मेवारी फैसला तो करना ही पड़ेगा आखिर तुसी चारे रस्तियां ते नहीं ना चल सकते जो रस्ता बदलेगा उदो तुहाडी मंजिल भी बदल जाएगी ਕਿਹੜੇ ਪਿੰਡ ਜਾਣਾ ਚਾਹੁੰਦੇ ਹੋ ਤੁਹਾਡੀ ਮੰਜ਼ਿਲ ਕੀ ਹੈ ਉਹਦੇ ਲਈ ਇੱਕੋ ਇੱਕ ਰਸਤਾ ਹੈ ਜੇ ਤੁਸੀਂ ਉਹ ਰਸਤਾ ਬਦਲ ਦਿੱਤਾ ਤੇ ਜਿਹੜੇ ਪਿੰਡ ਨੂੰ ਆਹ ਰਸਤਾ ਜਾਂਦਾ ਸੀ ਨਾ ਉਹ ਪਿੰਡ ਨਹੀਂ ਹੋਣਾ ਉੱਥੇ ਤਾਂ ਕੋਈ ਹੋਰ ਹੀ ਆਏਗਾ ਜਦੋਂ ਦਿਸ਼ਾ ਬਦਲਦੀ ਹੈ ਉਹਦੇ ਨਾਲ ਮੰਜ਼ਿਲ ਬਦਲ ਜਾਂਦੀ ਹੈ ਗਈ ਕਿ ਨਾ ਤਾਂ ਤੇਰੀ ਮੰਜ਼ਿਲ ਤੇਰੇ ਸਾਹਮਣੇ ਰਹੀ ਨਾ ਚੁਰਾਹੇ ਵਿੱਚੋਂ ਤੇਰੇ ਕੋਲ ਫੈਸਲਾ ਕੀਤਾ ਗਿਆ ਕਿ ਮੇਰਾ ਰਸਤਾ ਕਿਹੜਾ ਹੈ ਲੋ ਗੁਰੂ ਨੇ ਆਖਿਆ ਦੁਬਦਾ ਕਿ ਦੁਬਦਾ ਦਾ ਆਖਰੀ ਅਰਥ ਕੀ ਹੈ ਜਿੱਥੇ ਦੋ ਚੀਜ਼ਾਂ ਸਾਹਮਣੇ ਹੋਣ ਤੇ ਮਨੁੱਖ ਦੁਚਿੱਤੀ ਵਿੱਚ ਪੈ ਜਾਏ ਮੈਨੂੰ ਕਿਹੜੀ ਚੀਜ਼ ਦੀ ਲੋੜ ਹੈ ਆਹ ਹੁਣ ਅਗਲੇ ਸ਼ਬਦ ਦੀਆਂ ਕੁਝ ਗੱਲਾਂ ਇਸੇ ਗੱਲ ਤੇ ਕਹਿਣ ਲੱਗੇ अवगुण ते गुण दो रस्ते ने जे तुसी आखो दोनों रस्ते मेरे रब दे घर वाल जांदे ने बिलकुल ने तुहानू रस्ता पछाणना ते चुनना पैणा एक बार शब्द आया सी बाबा कबीर जी दे
ਇਹ ਪਾਪ ਪੁੰਨ ਤੋਂ ਬੈਲ ਬਿਸਾਏ ਪਵਨ ਪੂੰਜੀ ਪ੍ਰਗਾਸਿਓ ਰੱਬ ਵੱਲੋਂ ਜੀਵਨ ਦੀ ਗੱਡੀ ਦਿੱਤੀ ਗਈ ਇਹਦੇ ਅੱਗੇ ਦੋ ਬੈਲ ਜੋੜ ਦਿੱਤੇ ਪਾਪ ਤੇ ਪੁੰਨ ਦੇ ਲੈ ਇਹ ਦੋ ਬੈਲ ਤੈਨੂੰ ਦੇ ਦਿੰਦਾ ਦੋਨੋਂ ਬੈਲ ਲੈ ਜਾ ਜਿੰਨੀ ਲੋੜ ਪੈ ਵਰਤ ਲੈ ਤੇ ਮਨੁੱਖ ਨੇ ਕੀ ਕੀਤਾ ਇਹਨੇ ਆਖਿਆ ਮੈਂ ਦੋਨੋਂ ਹੀ ਬੈਲ ਜੋੜ ਲਵਾਂ ਪਾਪ ਵੀ ਕਰੀ ਜਾਂਦਾ ਅਖੰਡ ਪਾਠ ਵੀ ਕਰਾਈ ਜਾਂਦਾ ਕਿਉਂਕਿ ਅਜੀਬ ਗੱਲ ਇੱਕ ਪਾਸੋਂ ਲੋਕਾਂ ਦਾ ਹੱਕ ਮਾਰਦਾ ਦੂਜੇ ਪਾਸੇ ਲੰਗਰ ਜਾ ਕੇ ਲਵਾ ਦਿੰਦਾ ਅੱਜ ਦਾ ਲੰਗਰ ਮੇਰੇ ਵੱਲੋਂ ਹੈ ਪਤਾ ਨੀ ਕਿੰਨੇ ਦਿਨ ਲਗਾਤਾਰ ਤੂੰ ਪਰਾਇਆ ਹੱਕ ਖਾਧਾ ਗੁਰੂ ਨੇ ਐਵੇਂ ਨੀ ਹੱਕ ਦਿੱਤਾ ਸੇਵ ਕੀਤੀ ਸੰਤੋਖ ਇਹ ਸ੍ਰੀ ਆਸਾ ਜੀ ਦੀ ਵਾਢੀ ਪੌੜੀ ਹੈ ਸੇਵ ਕੀਤੀ ਸੰਤੋਖ ਹੀ ਜਿੰਨੀ ਸੱਚੋ ਸੱਚ ਤੇ ਆਇਆ ਉਨੀ ਮੰਦੇ ਪੈਰ ਨਾ ਰੱਖੀ ਹੁਣ ਮੰਦੇ ਰਾਹ ਤੇ ਭੈੜੇ ਰਾਹ ਤੇ ਉਹ ਕਦਮ ਨਹੀਂ ਰੱਖਦਾ ਕਿਉਂਕਿ ਉਹਨੂੰ ਪਤਾ ਹੈ ਇਹ ਰਾਹ ਜਿਹੜਾ ਮੇਰੇ ਰੱਬ ਦੇ ਧਰਮ ਦੇ ਘਰ ਵੱਲ ਨਹੀਂ ਜਾਂਦਾ ਮੇਰੀ ਮੰਜ਼ਿਲ ਬਦਲ ਜਾਏਗੀ ਉਨੀ ਮੰਦੇ ਪੈਰ ਨਾ ਰੱਖੀ ਹੁਣ ਤੇ ਕੀਤਾ ਕੀ ਕਰ ਸੁਕੇ ਰੁਪਏ ਚੰਗੇ ਕੰਮ ਕਰਕੇ ਧਰਮ ਲਈ ਜੋ ਕੁਝ ਵੀ ਵਰਤਿਆ ਦੌਲਤ ਜ਼ਿੰਦਗੀ ਜੀਵਨ ਦਾ ਹਿੱਸਾ ਆਪਣਾ ਸਮਾਂ ਉਹ ਸੁਕਿਰਤ ਵਿੱਚੋਂ ਕੱਢਿਆ ਚੰਗੇ ਕੰਮ ਵਿੱਚੋਂ ਕੱਢਿਆ ਆਖਿਆ ਇਹ ਨਹੀਂ ਕਿ ਮਾੜੇ ਕੰਮਾਂ ਨਾਲ ਕਮਿਆਈ ਕੀਤੀ ਵਿੱਚੋਂ ਧਰਮ ਹੋ ਜਾਂਦਾ ਹੈ ਕਰ ਸੁਕਿਰਤ ਧਰਮ ਕਮਾਇਆ ਪਰ ਹੋਇਆ ਕੀ ਮਨੁੱਖ ਨੇ ਆਖਿਆ ਜਿਹੜੇ ਮੈਂ ਕੰਮ ਕਰਨਾ ਉਹ ਹਰ ਇੱਕ ਕੋਈ ਜਾਣਦਾ ਉਹਦੀ ਮੈਨੂੰ ਕੋਈ ਰਸੀਦ ਮਿਲਦੀ ਹੈ ਪਰ ਜਿਹੜਾ ਮੈਂ ਲੰਗਰ ਪਾਉਣਾ ਉਹਦੀ ਰਸੀਦ ਮਿਲੇਗੀ ਮੈਂ ਦਿਖਾ ਸਕਦਾ ਕਿਸੇ ਨੂੰ ਆਹ ਵੇਖੋ ਮੈਂ ਚੰਗਾ ਕੰਮ ਕੀਤਾ ਇਸ ਲਈ ਇਹਨੇ ਕੀ ਕੀਤਾ ਇਹਨੇ ਆਪਣੇ ਦੋਨੋਂ ਹੀ ਬੈਲ ਜੋੜ ਲਏ ਮੈਂ ਅਰਜ਼ ਕੀਤੀ ਸੀ ਦੋਨੋਂ ਹੀ ਬੈਲ ਜੋੜ ਲਏ ਹੁਣ ਕਿੰਨਾ ਭੁਲੇਖਾ ਇਸ ਨੂੰ ਵੀ ਦੋਨੋਂ ਬੈਲ ਪਾਪ ਤੇ ਪੁੰਨ ਦੇ ਜੇ ਇੱਕੋ ਟਾਈਮ ਤੇ ਜੋੜੇਗਾ ਜੇ ਦੋ ਰਸਤਿਆਂ ਤੇ ਇੱਕੋ ਟਾਈਮ ਚੱਲਣਾ ਚਾਹੇਗਾ ਜੇ ਦੋ ਬੇੜੀਆਂ ਤੇ ਇੱਕੋ ਟਾਈਮ ਅਸਵਾਰ ਹੋਣਾ ਚਾਹੇਗਾ ਮੰਜ਼ਿਲ ਕੋਈ ਨਹੀਂ ਮਿਲੇਗੀ ਲੋਕ ਕਹਿੰਦੇ ਨੇ ਦੋ ਬੇੜੀਆਂ ਤੇ ਅਸਵਾਰ ਹੋਣ ਵਾਲਾ ਕਦੀ ਪਾਰ ਨਹੀਂ ਲੰਘਿਆ ਕਹਾਵਤ ਐਵੇਂ ਨਹੀਂ ਬਣੀਆਂ ਦੋ ਰਸਤਿਆਂ ਤੇ ਤੂੰ ਇੱਕ ਵਾਰ ਇੱਕੋ ਟਾਈਮ ਤੇ ਬਿਲਕੁਲ ਨਹੀਂ ਚੱਲ ਸਕੇਗਾ ਕਿਉਂਕਿ ਇੱਕ ਰਸਤਾ ਤਾਂ ਇੱਕ ਮੰਜ਼ਿਲ ਵੱਲ ਜਾਂਦਾ ਹੈ ਦੂਜਾ ਰਸਤਾ ਦੂਜੀ ਮੰਜ਼ਿਲ ਵੱਲ ਜਾਂਦਾ ਹੈ ਜਿਸ ਦਿਨ ਤੇਰਾ ਰਾਹ ਬਦਲ ਗਿਆ ਉਸ ਦਿਨ ਤੇਰੀ ਮੰਜ਼ਿਲ ਵੀ ਬਦਲ ਜਾਏਗੀ ਤੂੰ ਧਰਮ ਦੀ ਮੰਜ਼ਿਲ ਤੇ ਪੁੱਜਦਾ ਹੈ ਕਿ ਅਧਰਮ ਦੀ ਮੰਜ਼ਿਲ ਤੇ ਪੁੱਜਦਾ ਹੈ ਤੂੰ ਭਗਵਾਨ ਦੀ ਮੰਜ਼ਿਲ ਤੇ ਚੱਲ ਰਿਹਾ ਕਿ ਤੂੰ ਸ਼ੈਤਾਨ ਦੀ ਮੰਜ਼ਿਲ ਤੇ ਚੱਲ ਰਿਹਾ ਵੱਖਰੇ ਵੱਖਰੇ ਰਸਤੇ ਨੇ ਗੁਰੂ ਨੇ ਆਖਿਆ ਰਾਹ ਦੋਵੇਂ ਇੱਕ ਜਾਣੇ ਜੇ ਦੋ ਰਾਹ ਹੋਣ ਦੋ ਰਾਹ ਆ ਜਾਏ ਜਿਹੜਾ ਤੇਰੇ ਜੀਵਨ ਵਿੱਚ ਹੈ ਮੇਰੇ ਮਾਲਕ ਨੇ ਤੇਰੀ ਪਰਖ ਵਾਸਤੇ ਹਰ ਇੱਕ ਚੀਜ਼ ਦੇ ਦੋ ਰਾਹ ਬਣਾ ਦਿੱਤੇ ਨੇ ਨੇਕੀ ਹੈ ਬਦੀ ਵੀ ਹੈ ਪੁੰਨ ਹੈ ਪਾਪ ਵੀ ਹੈ ਦਿਨ ਹੈ ਰਾਤ ਵੀ ਹੈ ਚਾਨਣ ਹੈ ਅੰਧੇਰਾ ਵੀ ਹੈ ਦੋ ਰਸਤੇ ਨੇ ਪਰ ਇਹਨਾਂ ਵਿੱਚੋਂ ਪਛਾਣ ਤੇ ਤੂੰ ਕਰਨੀ ਹੈ ਨਾ ਰਾਹ ਦੋਵੇਂ ਇੱਕ ਜਾਣੇ ਇੱਕ ਚੁਣ ਲੈ ਐਸਾ ਨਾ ਹੋਵੇ ਪਾਪਾਂ ਦਾ ਰਾਹ ਚੁਣੇ ਤੇ ਸਾਰੀ ਜ਼ਿੰਦਗੀ ਪਛਤਾਉਂਦਾ ਹੀ ਰਹਿ ਗੁਰੂ ਨੇ ਬਾਣੀ ਵਿੱਚ ਅਗਲੀ ਲਾਈਨ ਵਿੱਚ ਇਹੋ ਗੱਲ ਆਖੀ ਕਹਿਣ ਲੱਗੇ ਜਿੱਥੇ ਗੁਣ ਨੇ ਚੰਗਿਆਈਆਂ ਨੇ ਨੇਕੀਆਂ ਨੇ ਭਲਾਈ ਹੈ ਉਸ ਰਾਹ ਤੇ ਤੁਰ ਦੇਖ ਜੇ ਅਵਗੁਣ ਕਰੇਗਾ ਤਾਂ ਪਛਤਾਵਾ ਹੀ ਪੱਲੇ ਪਏਗਾ ਕਰ ਅਵਗੁਣ ਪਛਤਾਈ ਵੀ ਪਰ ਕਹਿਣ ਲੱਗੇ ਜਦੋਂ ਦੁਰਾਹੇ ਤੇ ਪੁੱਜਿਆ ਨਾ
फैसला ही मैं कर सके मेरा राह कीड़ा है लो आ परेशान दुराहे ते पुज के फैसला करना पैंदा मैं एक बार की किसी हो कार में जिन्नी मर्जी तुसी तेज स्पीड नाल जा रहे हो जिथे दराह आ गया तुहानू सोचना पएगा मेरा रस्ता उथे तुहाडी स्पीड भी कट जाएगी क्योंकि तुसी अपनी रस्ते नूं भी चोन करनी है कहन लगे पर मनुख की हालत की हो गई सर अफसर की सार ना जाने चंगे मंदे दी सार पछाणी नू ना आई फिर मुड़ मुड़ के कीच बोडा ही कीच का मतलब किचड़ जिन्हों आप दूजे लफ्ज चिकड़ आखने फिर कीच बोडा ही मुड़ मुड़ के चिकड़ में ही फस रहा गुनाह का चिकड़ ही अंधारा बन रहा है ये अवगुण छड़ नहीं रहा गुना वाले पासे जा ही नहीं रहा कहने लगे मैं तेनू अमृत समझाना चाहना अमृत किसे वेस्ट दा ना नहीं मैं तेनू अमृत समझाना चाहना अमृत किसे पेख दा ना नहीं ना रब किसे पेख नाल मिलता है गुरबाणी तो परोख पढ़ने सुखमणी साहब विच रहत अवर कछ अवर कमावत मन नहीं प्रीत मुखो गंड लावत जानन हार प्रभु परवीन बाहर भेख ना काहू भीन बाहरले भेख नू देख के पिछदा नहीं प्रसन्न नहीं हुंदा बल्कि आखदा छोड़ो वेस भेख चतराई दुबदा इत दुबदा ਦਾ ਲਫ਼ਜ਼ ਆ ਗਿਆ ਬਾਰ ਬਾਰ ਗੁਰੂ ਦੇ ਬਾਣੀ ਅੰਦਰ ਦੁੱਖ ਦਾ ਸ਼ਬਦ ਬਾਰੇ ਬਹੁਤ ਕੁਝ ਕਿਹਾ ਦੁਜਿੱਤੇ ਉੱਥੇ ਕੋਈ ਫੈਸਲਾ ਨਾ ਕਰ ਸਕਿਆ ਕਹਿਣ ਲੱਗੇ ਇਹਨੂੰ ਦੁੱਖ ਦਾ ਘਰ ਬਹੁਤੇ ਗੱਲ ਹੈ ਇੱਕ ਖਿਆਲ ਕਰ ਦੁੱਖ ਦਾ ਛੋੜ ਕੁਆਟੜੀ ਕੁਆਟੜੀ ਦਾ ਕੀ ਮਤਲਬ ਹੁੰਦਾ ਭੈੜਾ ਰਾਹ ਵਾਟ ਕਹਿੰਦੇ ਨੇ ਰਸਤੇ ਨੂੰ ਕੁਆਟੜੀ ਦਾ ਮਤਲਬ ਹੁੰਦਾ ਭੈੜਾ ਰਸਤਾ ਦੁਬਦਾ ਕੀ ਇਹ ਭੈੜਾ ਰਸਤਾ ਹੈ ਜਿੱਥੇ ਤੂੰ ਸ਼ਾਂਤੀ ਨਾਲ ਇਕਾਗਰਤਾ ਨਾਲ ਨਹੀਂ ਤੁਰ ਸਕਦਾ ਠੇਡੇ ਹੀ ਠੇਡੇ ਕੰਡੇ ਹੀ ਕੰਡੇ ਦੁਬਦਾ ਛੋੜ ਕੁਆਟੜੀ ਇਹਦੇ ਵਿੱਚ ਦੁੱਖ ਹੀ ਦੁੱਖ ਨੇ ਬਲਕਿ ਇੱਥੋਂ ਤੱਕ ਆਖ ਦਿੱਤਾ ਬਾਰ ਬਾਰ ਕਿ ਮੈਂ ਦੁਬਦਾ ਦੀ ਨਿਸ਼ਾਨੀ ਕੀ ਸਮਝਣਾ ਬੜੇ ਖੂਬਸੂਰਤ ਥਾਂ ਤੇ ਐਗਜ਼ਾਮਪਲ ਦਿੱਤੀ ਕਹਿਣ ਲੱਗੇ ਕਰਮ ਹੋਵੇ ਗੁਰ ਕਿਰਪਾ ਕਰੇ ਚੰਗੇ ਕਰਮ ਹੋਣ ਗੁਰੂ ਕਿਰਪਾ ਕਰ ਦੇਵੇ ਇਹ ਮਨ ਜਾਗੇ ਇਸ ਮਨ ਕੀ ਦੁਬਦਾ ਮਰੇ ਦੁਬਦਾ ਮਰ ਜਾਣੀ ਬਹੁਤ ਜ਼ਰੂਰੀ ਹੈ ਨਹੀਂ ਤਾਂ ਜਾਗੇ ਤੇ ਮਰਨ ਦੇ ਦਰਮਿਆਨ ਵਿੱਚ ਮੌਤ ਤੇ ਜੀਵਨ ਦੇ ਦਰਮਿਆਨ ਦਾ ਜਿਹੜਾ ਹਿੱਸਾ ਹੈ ਨਾ ਉਹਦਾ ਨਾਂ ਦੁਬਦਾ ਜਾਗਣਾ ਤੇ ਸੋਣਾ ਕੀ ਹੈ ਕਦੀ ਗਹਿਰਾਈ ਨਾਲ ਇਸ ਗੱਲ ਨੂੰ ਰਸਿਸ ਕਰਿਓ ਜਾਗਣਾ ਤੇ ਸੋਣਾ ਜਿਉਣਾ ਤੇ ਮੌਤ ਇਹਦਾ ਦਰਮਿਆਨ ਦਾ ਹਿੱਸਾ ਜਿਹੜਾ ਦੁਬਦਾ ਹੈ ਜਾਗਣਾ ਜਗ ਸੋਣਾ ਨੀਂਦ ਹੁਣ ਫਰਕ ਕੀ ਹੈ ਕਿ ਇੱਕ ਮਨੁੱਖ ਸੁੱਤਾ ਪਿਆ ਹੈ ਉਹਦੀ ਨਿਸ਼ਾਨੀ ਕੀ ਹੈ ਕਿ ਉਹ ਬੋਲ ਨਹੀਂ ਸਕਦਾ ਬੋਲਦਾ ਨਹੀਂ ਸੁੱਤਾ ਪਿਆ ਉਹ ਦੇਖਦਾ ਨਹੀਂ ਸੁੱਤਾ ਪਿਆ ਚੜਦਾ ਨਹੀਂ ਸੁੱਤਾ ਪਿਆ ਨਿਸ਼ਾਨੀ ਹੈ ਸੁੱਤੇ ਪਏ ਦੀ ਇਹ ਗੱਲਾਂ ਉਹਦੇ 'ਚ ਨਹੀਂ ਜੇ ਸੁੱਤਾ ਪਿਆ ਬੋਲ ਪਵੇ ਨਾ ਇਹ ਖਿਆਲ ਕਰਿਓ ਤਾਂ ਉਹਨੂੰ ਲੋਕ ਬੋਲ ਨਹੀਂ ਆਖਦੇ ਉਹਨੂੰ ਬਰਡਾਉਣਾ ਆਖਦੇ ਨੇ ਤੇ ਉਸ ਬਰਡਾਉਣ ਦਾ ਕੋਈ ਅਰਥ ਨਹੀਂ ਹੁੰਦਾ ਕੋਈ ਉਹਨੂੰ ਸਮਝਦਾ ਨਹੀਂ ਸੀ ਕਹਿੰਦਾ ਸੁੱਤਾ ਪਿਆ ਬਰਡਾ ਰਿਹਾ ਹੈ ਪਰ ਇਹ ਖਿਆਲ ਕਰਿਓ
ਮੌਤ ਦੀ ਵੀ ਇਹ ਨਿਸ਼ਾਨੀ ਹੈ ਜਦੋਂ ਮਰ ਜਾਂਦਾ ਮਨੁੱਖ ਬੋਲ ਨਹੀਂ ਸਕਦਾ ਜਦੋਂ ਮਰ ਜਾਂਦਾ ਉਦੋਂ ਦੇਖ ਨਹੀਂ ਸਕਦਾ ਪਛਾਣ ਨਹੀਂ ਸਕਦਾ ਜਦੋਂ ਮਰ ਜਾਂਦਾ ਉਦੋਂ ਚੱਲ ਨਹੀਂ ਸਕਦਾ ਹੈ ਨਿਸ਼ਾਨੀਆਂ ਸਾਰੀਆਂ ਸੁੱਤੇ ਵਾਲੀਆਂ ਨੇ ਸਾਰੀਆਂ ਨਿਸ਼ਾਨੀਆਂ ਸੁੱਤੇ ਵਾਲੀਆਂ ਨੇ ਨਾ ਇਸ ਵਾਸਤੇ ਮੈਂ ਪਰ ਇੱਕ ਖਿਆਲ ਕਰਿਓ ਜਿਹੜਾ ਜਿਹੜੀ ਨੀਂਦ ਤੇ ਮੌਤ ਵਿੱਚ ਅੰਤਰ ਹੈ ਉਹ ਹੈ ਦੁੱਖ ਦਾ ਕਿਉਂਕਿ ਜਦੋਂ ਮਰਿਆ ਸੀ ਉਦੋਂ ਇਹਦਾ ਸਰੀਰ ਦਾ ਸਵਾਸ ਵੀ ਖਤਮ ਹੋ ਗਿਆ ਸੀ ਬਾਕੀ ਕੰਮ ਹੋਏ ਸਨ ਵੀ ਬੋਲਣਾ ਨਹੀਂ ਇਹਨੂੰ ਬੜੀ ਗਹਿਰਾਈ ਨਾਲ ਸਮਝ ਲੈ ਉਦੋਂ ਬਾਕੀ ਕੰਮ ਉਹ ਹੀ ਸਨ ਨੀਂਦ ਵਾਲੇ ਕਿ ਬੋਲਣਾ ਨਹੀਂ ਗੱਲ ਨਹੀਂ ਕਰਨੀ ਅੱਖਾਂ ਨਾਲ ਦੇਖਣਾ ਨਹੀਂ ਸੁੱਤੇ ਪਏ ਆਦਮੀ ਦਾ ਘਰ ਲੁੱਟਿਆ ਜਾ ਉਹਨੂੰ ਕੀ ਪਤਾ ਬਿਲਕੁਲ ਨਹੀਂ ਬਚਾਉਂਦਾ ਸੁੱਤਾ ਪਿਆ ਤੇ ਮਰਿਆ ਹੋਏ ਆਦਮੀ ਦਾ ਘਰ ਲੁੱਟਿਆ ਜਾ ਉਹਦੇ ਤਨ ਤੋਂ ਕੋਈ ਕਫਨ ਵੀ ਲਾ ਲਵੇ ਉਹਨੇ ਕਦੇ ਕਿਸੇ ਨੂੰ ਨਹੀਂ ਆਖਿਆ ਮੇਰਾ ਕਫਨ ਨਾ ਲਾਈ ਮਰਿਆ ਪਿਆ ਬਿਲਕੁਲ ਨੀਂਦ ਤੇ ਮੌਤ ਦਾ ਹਿੱਸਾ ਇੱਕੋ ਜਿਹਾ ਪਰ ਇੱਕ ਫਰਕ ਹੈ ਮਰਨ ਵੇਲੇ ਮਨੁੱਖ ਦੇ ਸਵਾਸ ਨਹੀਂ ਚੱਲਦੇ ਅਸੀਂ ਕਦੇ ਕਿਸੇ ਸੁੱਤੇ ਪਏ ਆਦਮੀ ਨੂੰ ਇਹ ਨਹੀਂ ਆਖਿਆ ਇਹ ਮਰ ਗਿਆ ਲਓ ਇਹਨੂੰ ਜ਼ਰਾ ਬੜੀ ਚੰਗੀ ਤਰ੍ਹਾਂ ਕਦੇ ਸੁੱਤੇ ਪੈਣ ਵੀ ਨਹੀਂ ਆਖਿਆ ਮਰ ਗਿਆ ਇਹਦੇ ਸਵਾਸ ਚੱਲਦੇ ਨੇ ਪਰ ਮਰੇ ਹੋਏ ਆਦਮੀ ਦੇ ਸਵਾਸ ਨਹੀਂ ਚੱਲਦੇ ਉਹਦੀ ਨਿਸ਼ਾਨੀ ਹੈ ਇਹਦਾ ਮਤਲਬ ਨੀਂਦ ਤੇ ਮੌਤ ਵਿੱਚ ਜਿਹੜਾ ਦਰਮਿਆਨ ਦਾ ਫਰਕ ਹੈ ਨਾ ਉਹ ਹੈ ਦੁਬਦਾ ਇੱਕ ਚੀਜ਼ ਚੱਲ ਕਰ ਰਹੀ ਹੈ ਚੱਲ ਰਹੀ ਹੈ ਇੱਕ ਨਹੀਂ ਚੱਲ ਰਹੀ ਮਨੁੱਖ ਨੀਂਦ ਵਿੱਚ ਅਗਿਆਨਤਾ ਵਿੱਚ ਮਰ ਗਿਆ ਕਿਉਂਕਿ ਨੀਂਦ ਦੇ ਸਾਰੇ ਕੰਮ ਉਹ ਹੀ ਨੇ ਜੋ ਇੱਕ ਮੁਰਦੇ ਦੇ ਹੁੰਦੇ ਪਰ ਨੀਂਦ ਵਿੱਚ ਹੁੰਦਿਆਂ ਹੋਇਆ ਮਰਿਆ ਹੁੰਦਾ ਹੋਇਆ ਵੀ ਅਜੇ ਮਰਦਾ ਨਹੀਂ ਲੋਕ ਦੁਬਦਾ ਵਿੱਚ ਨੇ ਮਰਿਆ ਨਹੀਂ ਕਿਉਂ ਕਿਉਂਕਿ ਇਹਦਾ ਸਵਾਸ ਚੱਲਦਾ ਅਜੇ ਸਵਾਸ ਚੱਲਦਾ ਇਹਦਾ ਨਾ ਹੀ ਦੁਬਦਾ ਨਾ ਉੱਧਰ ਨਾ ਉੱਧਰ ਨਾ ਜੀਵ ਰਿਹਾ ਨਾ ਮਰ ਰਿਹਾ ਨਾ ਜੀਵਦਿਆਂ ਦੀ ਕੈਟਾਗਰੀ ਵਿੱਚ ਨਾ ਮੁਰਦਿਆਂ ਦੀ ਕੈਟਾਗਰੀ ਵਿੱਚ ਬਸ ਇਹ ਗੱਲ ਸਮਝਣੀ ਹੈ ਕੁਛ ਕੰਮਾਂ ਕਰਕੇ ਅਸੀਂ ਜਾਗਰਤ ਹੁੰਦੇ ਹੋਏ ਵੀ ਮੁਰਦਾ ਅਸੀਂ ਚਾਹੁੰਦੇ ਹਾਂ ਅਸੀਂ ਜਾਗਦੇ ਵਿੱਚ ਵੀ ਪੈਰ ਧਰੀਏ ਉਸ ਲਾਈਨ 'ਚ ਵੀ ਖੜੇ ਹੋਈਏ ਅਤੇ ਅਸੀਂ ਕੁਝ ਕਰੀਏ ਵੀ ਨਾ ਮੁਰਦਿਆਂ ਵਿੱਚ ਵੀ ਖੜੇ ਹੋਈਏ ਇਹਦਾ ਮਤਲਬ ਨਾ ਅਸੀਂ ਮੁਰਦੇ ਰਹਿ ਗਏ ਨਾ ਅਸੀਂ ਜ਼ਿੰਦਾ ਰਹਿ ਗਏ ਉਹਨੂੰ ਕਹਿੰਦੇ ਨੇ ਦੁਬਦਾ ਕੋਈ ਵੀ ਰਸਤਾ ਇੱਕ ਨਹੀਂ ਤੇ ਗੁਰੂ ਕਹਿੰਦੇ ਨੇ ਭਲਿਆ ਇੱਕ ਖਿਆਲ ਕਰ ਜੋ ਕੁਝ ਵੀ ਕਰਨਾ ਪਿਆ ਤੈਨੂੰ ਦੁਬਦਾ ਤੋਂ ਬਾਹਰ ਨਿਕਲਣਾ ਪਏਗਾ ਤੂੰ ਭਾਵੇਂ ਮੁਰਦਿਆਂ ਵਿੱਚ ਸ਼ਾਮਿਲ ਹੋ ਭਾਵੇਂ ਜਿਉਂਦਿਆਂ ਵਿੱਚ ਸ਼ਾਮਿਲ ਹੋ ਭਾਵੇਂ ਜਾਗਦਿਆਂ ਵਿੱਚ ਸ਼ਾਮਿਲ ਹੋ ਭਾਵੇਂ ਸੁੱਤਿਆਂ ਵਿੱਚ ਸ਼ਾਮਿਲ ਹੋ ਪਰ ਇੱਕ ਪਾਸੇ ਤੇ ਲੱਗਣਾ ਦੁਬਦਾ ਵਿੱਚ ਨਹੀਂ ਕਦੇ ਵੀ ਦੋ ਰਸਤੇ ਨਹੀਂ ਇਖਤਿਆਰ ਕਰ ਜੇ ਤੂੰ ਚਾਹੇ ਵੀ ਮੈਂ ਦੁਰਾਹੇ ਤੇ ਖਲੋ ਕੇ ਦੋਨਾਂ ਰਸਤਿਆਂ ਤੇ ਚੱਲ ਪਵਾਂ ਜਾਂ ਕਿਨਾਰੇ ਤੇ ਖਲੋ ਕੇ ਦੋਵਾਂ ਬੇੜੀਆਂ ਤੇ ਸਵਾਰ ਹੋ ਲਵਾਂ ਬਿਲਕੁਲ ਤੇਰੀ ਕੋਈ ਮੰਜ਼ਿਲ ਨਹੀਂ ਰਹਿਣੀ ਕਹਿਣ ਲੱਗੇ ਸੰਸਾਰ ਅੰਦਰ ਅਵਗੁਣ ਤੇ ਗੁਣ ਵੀ ਇਹੋ ਚੀਜ਼ ਨੇ ਤੈਨੂੰ ਇੱਕ ਚੀਜ਼ ਛੱਡਣੀ ਪੈਣੀ ਇੱਕ ਚੀਜ਼ ਤਿਆਗਣੀ ਪੈਣੀ ਜਾਂ ਚੰਗਿਆਈਆਂ ਦਾ ਰਸਤਾ ਅਪਣਾ ਲੈ ਜਾਂ ਬੁਰਾਈਆਂ ਦਾ ਅਪਣਾ ਲੈ ਜਾਂ ਅਵਗੁਣਾਂ ਦਾ ਰਸਤਾ ਅਪਣਾ ਲੈ ਜਾਂ ਗੁਣਾਂ ਦਾ ਰਸਤਾ ਅਪਣਾ ਲੈ ਪਰ ਮੈਂ ਕੀ ਦੇਖ ਰਿਹਾ ਕਹਿੰਦੇ ਨੇ ਤੂੰ ਜੀਵਨ ਦੇ ਕੰਢੇ ਤੇ ਖਲੋਤਾ ਹੈ ਪਰ ਤੇਰੇ ਕੋਲ ਪਛਾਣ ਨਾ ਹੋਣ ਕਰਕੇ ਦੁਬਦਾ ਵਿੱਚ ਪਿਆ ਹੋਇਆ ਫੈਸਲਾ ਹੀ ਕੋਈ ਨਹੀਂ ਕਰ ਸਕਦਾ ਪਛਤਾਵਾ ਹੀ ਤੇਰੇ ਕੋਲ ਰਹਿ ਜਾਂਦਾ ਗੁਰੂ ਕਹਿੰਦੇ ਪਛਤਾਹੀ ਜੀਓ
फैसला है वो कभी दुराहे छड़ के चुराहे ते खलो के भी नहीं दुबदा विच पैंदा। वो कहता मेरा रस्ता है, बाकी तीन रस्ते पे निकलने मैं की करने। दुबदा उदो बढ़ती है जदो अपनी मंजिल ते अपने राह दी पछाण ना होवे। नतीजा साढ़े सामने आज हर एक चीज दुबदा क्यों बनी हुई है, क्योंकि सानू पछाण नहीं। साडा गुरु केड़ा सानू पछाण नहीं, दुबदा है मेरा गुरु वाह है कि मेरा आ मूर्ति अगे मत्था टेकना है, इस साध अगे मत्था टेकना है, इस बचित्र नाटक अगे मत्था टेकना है कि श्री गुरु चलो सारे पासे मत्था टेक लवांगा। साड़ी ये चीज है, असी हर थां ते मत्थे टेके जाने हैं, फैसला नहीं। ते फैसला उदो हुंदा है जदों दुबदा ना होवे। गुरु कहंदे ने दुबदा ए फल नहीं जीओ। फैसला कर, जिन्नी देर तू जीवन दा कोई भी काम कर लगे फैसला नहीं करेगा। तैनू पता ही ना होवे तेरा धर्म की है, तेरे धर्म दे विचार की ने, चंगियाईयां की ने, बुराईयां की ने, अवगुण की ने, गुण की ने, तू कुछ भी नहीं कर सकेगा। गुरु ने बाणी विच एवें नहीं आख्या, कहन लगे एक अचंभो देखिया हीरा हाट बिकाए, बड़जन हारे बारह कौड़ी बदले जाए। कहन लगे मैं एक अचंभे दी गल वेखी, हीरा विक रहा सी पर क्योंकि बेपछाण लोगां च विक रहा सी इसलिए वह हीरा कौड़ियां दे पिया पिया विकदा सी। एक अचंभो देखिया हीरा हाट बिकाए, बड़जन हारे बारह कौड़ी बदले जाए। असी बेपछाण दुनिया में जीव रहे हैं, ना सानू गुरु की पछाण, ना सानू बाणी की पछाण, ना शब्द की पछाण, ना धर्म की पछाण। केवल तो केवल असी दुचित्ती नाल जीव रहे हैं। अजे तक ही पुछते फिरने जी आ गल धर्म में है कि नहीं, वेस पेखते ही खड़े। गुरु आखते ने छोड़ो वेस पेख चतराई, दुबदा ए फल ना ही जीओ। इन्हां शब्दां नाल फिर मंदा जा चुका। फतेह बुलाओ, वाहिगुरु जी का खालसा।